या फ्रूट चाट मैं वो खा रहा सीगा। नहीं ओ यार आज तो मैंने बहुत खतरनाक। गुड मॉर्निंग सारे नू सत श्री अकाल। उम्मीद करता कि तुम सारे ठीक ही होवोगे, ठीक ही रहना। मैं थोड़ा अपना कैफी तगड़ तो तुम देख रहे हो कैफी तगड़ ब्लॉग। होप करता कि थोड़े सारे दिन की शुरुआत बहुत अच्छी होगी। मेरे दिन की शुरुआत बहुत अच्छी हुई हैगी। दिन की शुरुआत अच्छी होनी चाहिए, हर दिन एक बहुत वधिया हुंदा गा। उम्मीद करता कि थोड़े सारे दिन वधिया होणगे। कि मेरे घर के पिछे है थोड़ा काम, मैं जा रहा थोड़ा बाहर की यानी कि अपनी सिटी अंदर ही हैगा। सिटी के ही काम आ, मैनू कुछ ज़्यादा काम नहीं है। मैं तैयार हो चुके हैंगा जान के लिए, क्योंकि अज फैमिली अटर रिलेटिव लंच का प्लैन बन रहा है। मोस्टली सारे आ रहे हैं, तो मैंने कॉल भी आ चुकी सगिया, तो उस करके मैं जा रहा लंच लिए जा रहा गा। तो थोड़े रिश्तेदार भी आ रहे हैं, तो मैं तो मेरी मम्मी जा रहे हैं। कतरा जल्दी जावा क्योंकि मम्मी बाद आएगी, क्योंकि मैं पहला उस तो जाने तो पहले थोड़ा काम आ गया। लंच दे ले जा रहा सीगा मैं ना, तो उस तो पहले थोड़ा मैं पहला काम है एक ऑफिस वो करांगा, उस तो बाद ही मैं जावांगा। उत्थे बह के गल्लां बातें करांगे, डिस्कस करांगे। होप करदा कि मैं आई थिंक लग सकता गा, मोस्टली उत्थे 3 या 4 घंटे लग सकते हैं। चलो कोई गल एनी वे, जो सारे रिश्ते इकट्ठे होंगे फिर तो सूँ पता टाइम लग ही जाता गा। फिर टाइम तक निकलागा, मैं तैयार हो चुका है, पग बन लिया कि मैंने भी कि कपड़े वगैरह पा रहे हैं। बस कल एक पैंट तो एक शूज़ पाने रह गए ने, वो मैं जाके नीचे पाँगा गा। मेरे इस वक्त लोअर पाई हुई सी गर्म ताकि मैं ठंड ना लगे, कि मैं पग बन ली सी तो कपड़े वगैरह पा ले। तो उस तो बाद चलेंगे आप, जो मेरे काम आज वो करांगे, नैक्सट जो भी हो आप देख देंगे। फिलहाल तो इन्ना की हैगा। उम्मीद करता कि सूँ अज का ब्लॉग भी बहुत अच्छा लगेगा। लाइक करो तो सबसक्राइब जरूर कर दिया करो चैनल में। तो बड़ी मेहनत लगती है एक ब्लॉग बनाने के लिए, तो एडिट करने घट्टो घट 4 तो 5 घंटे लग जाते हैं एक ब्लॉग में एडिट करने के लिए। थोड़ी मैंने भुख भी लगी है कि मैं जाके पहले खाना कुछ, क्योंकि मैं टाइम लग जू हले, होर फूड खाऊँगा जाके बर्दन ने छले वो खावगा जाके। तो उस तो बाद आप देखते नैक्सट की होंगे गा। मैं थोड़े टाइम लिए घर तो निकलागा, तो जो मेरा काम आज तो वो करागा। कल मैं हम जाऊँगा नीचे, मिल दिया थोड़े टाइम तक। ओके मैं किचन च आ गया सीगा। ब्रदर ने बनाया सीगा थोड़ा जहा फ्रूट चाट, मैं वो खा रहा सीगा। बहुत बने हुआ वधिया बनया होगा, तो मैं खाना बैठ के फिर चलते जो मेरा काम हैगा तुम दस के अपने वीडियो च मैं वो करागा। पहले अपना हम खावे अपना फ्रूट चाट, फिर करा आप काम दूजा। बहुत वधिया बने हुए, मिलता मैं थोड़े टाइम तक जो जावे बाइक से, क्योंकि मैं पहला जाना गा। मेरे काम में दस के टाइम पहले मैं फिर काम और निपटा लूँगा, तो मिलते आप थोड़े टाइम तक। मैं जरूरी वो काम करने लिए आ गया सीगा। इस तो बाद जावगा मैं, अच लंच आगा मैं उठे जावगा, थोड़ा काम आगा मैं वो कर रहा है। ओके मैं रेस्टोरेंट में आ गया सीगा, तो बस फैमिली मैंबर भी आ रहे हैं कि सारे इकट्ठे नहीं आ रहे, थोड़ा लेट भी हो गए सारे जने, तो मैं खड़ा सी रेस्टोरेंट में। इस तो जावगा मैं खाना खाने के लिए, गलबात करांगे, काफ़ी टाइम बाद मिल रहे हैं, तो देख जाएंगे की बनता है ना, तो थोड़े टाइम तक मिल जाएंगे। मैं रेस्टोरेंट में आ गया सीगा, तो अंदर खाना खावे थोड़े टाइम तक, क्योंकि कुछ मेरे साढ़े हाथ तक आया नहीं, उन्होंने वेट कर रहे थे। तो काफ़ी सारा अरेंजमेंट होया हुआ है, नियर अबाउट ही यही होटल आगा रखना, तो
ਉੱਥੇ ਆਇਆ ਹੋਇਆ ਸੀਗਾ ਮੈਂ ਅੱਛਾ ਖਾਣਾ ਹੁੰਦਾ ਤਾ ਕਾਫੀ ਅੱਛੀ ਫੈਸਿਲਿਟੀ ਦਿੰਦੇ ਨੇ ਇਹ ਅਤੇ ਕੋਈ ਗੱਲ ਨਹੀਂ ਐਨੀ ਵੇ ਮੈਂ ਫਿਲਹਾਲ ਵੇਟ ਕਰ ਰਿਹਾ ਰਿਲੇਟਿਵ ਮੈਂ ਫੋਨ ਕਾਲ ਕੀਤੀ ਸੀ ਉਹਨਾਂ ਨੂੰ ਕਹਿੰਦੇ ਥੋੜ੍ਹਾ ਟਾਈਮ ਲੱਗ ਜਾਊ ਤੁਹਾਨੂੰ ਮੈਂ ਕੋਈ ਗੱਲ ਨਹੀਂ ਐਨੀ ਵੇ ਤੁਸੀਂ ਆਰਾਮ ਨਾਲ ਆਇਓ ਕੋਈ ਦਿੱਕਤ ਨਹੀਂ ਹੈਗੀ ਫਿਲਹਾਲ ਕੁਛ ਮੇਰੀ ਮੰਮੀ ਅਤੇ ਆ ਗਏ ਸੀਗੇ ਉਹ ਅਤੇ ਉਹ ਬੈਠੇ ਸੀਗੇ ਖਾਣਾ ਥੋੜ੍ਹਾ ਬਹੁਤ ਖਾ ਰਹੇ ਨੇ ਆਪਣਾ ਅਤੇ ਮੈਂ ਚਲੋ ਮੈਂ ਕੁਛ ਖਾਧਾ ਨਹੀਂ ਹੈਗਾ ਮੰਨ ਥੋੜ੍ਹਾ ਟਾਈਮ ਤੱਕ ਖਾਊਂਗਾ ਅਤੇ ਫਿਲਹਾਲ ਵੇਟ ਕਰਨਾ ਪਊਗਾ ਮੈਨੂੰ ਅਤੇ ਉਸ ਤੋਂ ਬਾਅਦ ਦੇਖ ਲੈਂਦੇ ਹਾਂ देर हो गई मैंने वेट कर दो यार बहुत टाइम हो गया मैं बोर हो चुके हैं मैंने भुख भी लग गया है सही गल दोपहर हो चुके हैं आई एम वेरी हंगरी इस टाइम बोर हो गया हम की करिए चुप दस नहीं सकते मैं बाहर जाऊँगा बाहर जाके देखता की बनता ਅਤੇ ਫਾਈਨਲੀ ਅਸੀਂ ਖਾਣਾ ਖਾ ਲਿਆ ਸੀਗਾ ਥੋੜ੍ਹਾ ਜਿਹਾ ਫੋਟੋ ਸ਼ੂਟ ਕਰਨ ਲਈ ਜਾਣਾ ਸੀ ਨਾਲ ਮੇਰੇ ਭਾਅ ਜੀ ਨੇਗੇ ਅਤੇ ਕਾਫੀ ਅੱਛਾ ਲੱਗਿਆ ਕਾਫੀ ਅਸੀਂ ਗੱਲਾਂ ਕਰੀਆਂ ਨੇਗੀਆਂ ਉਸ ਵੀ ਹੁਣ ਮਤਲਬ ਫੋਟੋ ਸ਼ੂਟ ਲਈ ਜਾਣਾ ਗਾ ਅਤੇ ਬਸ ਥੋੜ੍ਹੀ ਦੇਰ ਟਾਈਮ ਤੱਕ ਜਾ ਰਹੇ ਹਾਂਗੇ ਭਾਅ ਜੀ ਦੇ ਨਾਲ ਨੇ ਇਹ ਆਏ ਸੀਗੇ ਸਪੈਸ਼ਲੀ ਅਤੇ ਇਹਨਾਂ ਨਾਲ ਅੱਜ ਸਾਡਾ ਖਾਣਾ ਸੀਗਾ ਅਸੀਂ ਖਾ ਚੁੱਕੇ ਹਾਂਗੇ ਫੈਮਿਲੀ ਹਾਲੇ ਅੰਦਰ ਹੀ ਹੈਗੀ ਅਤੇ ਅਸੀਂ ਜਾ ਰਹੇ ਫੋਟੋ ਸ਼ੂਟ ਦੇ ਲਈ ਅਤੇ ਮਿਲਦੇ ਆਪਾਂ ਫੋਟੋ ਸ਼ੂਟ ਤੋਂ ਉਹ ਤਾਂ ਮੈਂ ਕੀਤਾ ਫਿਰ ਓਕੇ ਅਸੀਂ ਆ ਗਏ ਸੀਗੇ ਫੋਟੋ ਸ਼ੂਟ ਕਰਾਉਣ ਨਹਿਰ ਦੇ ਕੋਲ ਕਿਉਂਕਿ ਇਹ ਪਾਸ ਬੱਬਨਪੁਰ ਵਾਲੀ ਨਹਿਰ ਯਾਰ ਕੁੱਤੇ ਬਹੁਤ ਭੌਂਕ ਰਹੇ ਨੇ ਯਾਰ ਉਹਦੇ ਯਾਰ ਉਸ ਬੋਲਣ ਵੀ ਨਹੀਂ ਦੇ ਰਹੇ ਚਲੋ ਐਨੀਵੇ ਸਾਰੇ ਆ ਗਏ ਸੀਗੇ ਫੋਟੋ ਸ਼ੂਟ ਕਰਾਉਣ ਦੇ ਲਈ ਅਤੇ ਥੋੜ੍ਹਾ ਟਾਈਮ ਸਾਡੇ ਲਈ ਹੈਗਾ ਸੀਗਾ ਚਲੋ ਕਰਦੇ ਹਾਂਗੇ ਜਾਂਦੇ ਹਾਂਗੇ ਫੋਟੋ ਸ਼ੂਟ ਕਰਾਉਂਦੇ ਹਾਂਗੇ ਰਹੇ ਨੇਗੇ ਅਤੇ ਭਾਅ ਜੀ ਵੀ ਆਏ ਸੀਗੇ ਘੱਟ ਆਣਾ ਯਾਰ ਹੈ ਨਾ ਘੱਟ ਆ ਗਿਆ ਪਹਿਲਾਂ ਇਹ 'ਚ ਬਹੁਤ ਜ਼ਿਆਦਾ ਪਾਣੀ ਹੁੰਦਾ ਗਾ ਔਰ ਮੈਨੂੰ ਥੋੜ੍ਹਾ ਘੱਟ ਲੱਗ ਰਿਹਾ ਹੈਗਾ ਵੀ ਕਿਤੇ ਨਹਾਉਣਾ ਤਾਂ ਨਹੀਂ ਹੈਗਾ ਚਲੋ ਵੀਰੇ ਖੜ੍ਹ ਜਾ ਆਪਾਂ ਨਹਾਉਣੇ ਆ ਅਤੇ ਤੁਸੀਂ ਐਂ ਕਰੋ ਮੈਂ ਤੁਸੀਂ ਜਾ ਕੇ ਦੇਖ ਕੇ ਆਓ ਪਾਣੀ ਠੰਡਾ ਤਾਂ ਨਹੀਂ ਹੈਗਾ ਫਿਰ ਮੈਨੂੰ ਦੱਸਿਓ ਕਿਉਂਕਿ ਉਹ ਫੁੱਲ ਭਰੀ ਹੁੰਦੀ ਨੇ ਯਾਰ ਅੱਜ ਥੋੜ੍ਹਾ ਪਾਣੀ ਘੱਟ ਹੈ ਇਹਦੇ ਵਿੱਚ ਕਿਉਂਕਿ ਮੈਂ ਨਹਾਉਣਾ ਤਾਂ ਹੈ ਨਹੀਂ ਗਾ ਗੰਦਾ ਪਾਣੀ ਆਉਂਦਾ ਠੰਡਾ ਪਾਣੀ ਆਉਂਦਾ ਠੰਡ ਲੱਗੀ ਜਾਊਗੀ ਲੱਗ ਰਿਹਾ ਯਾਰ ਹੈ ਵੈਸੇ ਪੀਪਲ ਵਧੀਆ ਬਹੁਤ ਜ਼ਿਆਦਾ ਆਉਂਦਾ ਹੁੰਦਾ ਸੀਗਾ ਹੁਣ ਥੋੜ੍ਹਾ ਕੀ ਹੈਗਾ ਹੁਣ ਮੈਂ ਕਾਫੀ ਲੌਂਗ ਟਾਈਮ ਬਾਅਦ ਆਉਣਾ ਗਾ ਪਹਿਲਾਂ ਇਹ ਮਨੁੱਖੀ ਆ ਵੀਕਲੀ ਮੈਂ ਇੱਥੇ ਆਉਂਦੀ ਆਉਂਦਾ ਹੁੰਦਾ ਸੀਗਾ ਤਾਂ ਆਉਣਾ ਚਾਹੀਦਾ ਗਾ ਵੀ ਆਉਣ ਨੂੰ ਠੀਕ ਹੈ ਨਾ ਕਰੇਗਾ ਤੁਸੀਂ ਵਲੌਗ ਬਣ ਰਹੇ ਹੈਗਾ ਇਹ ਕਿਉਂ ਹੱਸ ਰਹੇ ਨੇ ਮੈਂ ਦੱਸਦਾ ਕਿਉਂ ਹੱਸ ਰਹੇ ਨੇ ਮੈਂ ਵਲੌਗ ਬਣਾ ਰਿਹਾ ਹੈਗਾ ਉਹ ਦੇਖ ਰਹੇ ਨੇ ਫੋਟੋ ਸ਼ੂਟ ਕਰ ਰਹੇ ਨੇ ਉਹ ਯਾਰ ਆਹ ਤਾਂ ਮੈਨੂੰ ਬਹੁਤ ਖਤਰਨਾਕ ਚੀਜ਼ ਲੱਗ ਰਹੀ ਯਾਰ ਇਹਦਾ ਮੂੰਹ ਜਿਹਾ ਵੀ ਹੋ ਰਹੀ ਹੈ ਯਾਰ ਹੋਰ ਵੱਡਾ ਸਾਰਾ ਉਹ ਜਲ ਪਰਾਂ ਹੋ ਜਾ ਬਾਈ ਸਹੀ ਗੱਲ ਹੈ ਯਾਰ ਮੈਨੂੰ ਤਾਂ ਹੋਰ ਹੀ ਖਤਰਨਾਕ ਜਿਹਾ ਲੱਗੀ ਜਾਂਦਾ ਕੁੱਤਾ ਯਾਰ ਇਹ ਸਹੀ ਗੱਲ ਹੈ ਮੈਂ ਪਰੀ ਹੋ ਜਾ ਕਿਤੇ ਹੋਰ ਕਿਤੇ ਵੱਢ ਲੈ ਕਿਤੇ ਮੇਰੇ ਟੀਕੇ ਲੱਗ ਜਾਣ ਢਿੱਡ 'ਚ ਇਸ ਕਰਕੇ ਮੈਂ ਖੜੇ ਹਾਂ ਉਰੇ ਬਣ ਰਿਹਾ ਹੈਗਾ ਫੋਟੋ ਖਿੱਚ ਰਿਹਾ ਹੈਗਾ ਤੇ ਮੈਂ ਕਿਹਾ ਕਿ ਪਤਾ ਲੱਗ ਰਿਹਾ ਵੀ ਕਿੱਧਰੋਂ ਕਿਸੇ ਫੋਟੋ ਖਿੱਚਿਆ ਬਾਅਦ ਕਰਾਉਣਾ ਸਾਰਿਆਂ ਨੇ ਬਾਰ ਬਾਰੀ ਨਾ ਆਪਣੀਆਂ ਫੋਟੋ ਸ਼ੂਟ ਕਰਾ ਰਹੇ ਨੇ ਮੈਂ ਵੀ ਕਰਾ ਲਈਆਂ ਸੀਗੀਆਂ ਤੇ ਹੁਣ ਭਾਜੀ ਹੁਣ ਵੀ ਕਰਾ ਰਹੇ ਨੇ ਗੇ ਤੇ ਕਿਹੜੀ ਉਹ ਤਾਂ ਮੈਂ ਲੈ ਕੇ ਨਹੀਂ ਆਇਆ ਸੀਗਾ ਗਾ ਨਹੀਂ ਮੈਂ ਚੱਕ ਲਿਆ ਜੇ ਮੈਨੂੰ ਪਹਿਲਾਂ ਪਤਾ ਫਿਰ ਮੈਂ ਚੱਕ ਲਿਆਉਣਾ ਯਾਰ ਆਪਾਂ ਨੂੰ ਪਤਾ ਨਹੀਂ ਸੀਗਾ ਵੀ ਆਪਾਂ ਜਾਵਾਂਗੇ ਅਤੇ ਸੀਗਾ ਐਨਕ ਪੁੱਛ ਰਹੇ ਸੀਗੇ ਉਹ ਮੈਂ ਬਸ ਲੈ ਕੇ ਨਹੀਂ ਆਇਆ ਸੀਗਾ ਕਿਉਂਕਿ ਜੇ ਮੈਨੂੰ ਪਹਿਲਾਂ ਪਤਾ ਹੁੰਦਾ ਫਿਰ ਮੈਂ ਪੱਕਾ ਚੱਕ ਕੇ ਲੈ ਕੇ ਆਉਂਦਾ ਗਾ ਅਤੇ ਚਲੋ ਕੋਈ ਗੱਲ ਨਹੀਂ ਵੀ ਫੋਟੋ ਸ਼ੂਟ ਚੱਲ ਰਿਹਾ ਕਾਫੀ ਦੇਰ ਹੋ ਗਈ ਸਾਨੂੰ ਐਂ ਨਹੀਂ ਹੋ ਸਕਦਾ ਕਿ 10-15 ਮਿੰਟ ਇੱਥੇ ਹੋਰ ਲਗਾਈਏ ਅਤੇ ਬਟ ਕੀ ਹੈ ਸ਼ਾਂਤ ਬਿਲਕੁਲ ਸ਼ਾਂਤ ਮਾਹੌਲ ਹੈ ਇੱਥੇ ਕੋਈ ਜ਼ਿਆਦਾ ਟ੍ਰੈਫਿਕ ਵੀ ਨਹੀਂ ਹੈਗੀ
ਅਤੇ ਨਹਿਰ ਚੱਲ ਰਹੀ ਹੈ ਬੈਕ ਸਾਈਡ 'ਤੇ, ਤੁਸੀਂ ਦੇਖ ਸਕਦੇ ਹੋਗੇ ਨਹਿਰ ਚੱਲ ਰਹੀ ਹੈ ਅਤੇ ਇੱਧਰ ਵੀ ਬਹੁਤ ਵੱਡੀ ਨਹਿਰ ਆ ਗਈ, ਤੁਸੀਂ ਦੇਖ ਸਕਦੇ ਹੋਗੇ ਕਾਫੀ ਦੂਰ ਤੱਕ ਨਹਿਰ ਆ ਗਈ। ਬੈਸਟ ਲੱਗਦਾ, ਮੈਂ ਪਹਿਲਾਂ ਇੱਥੇ ਬਹੁਤ ਜੇ ਹਾਲੇ ਫੋਟੋ ਸ਼ੂਟ ਹਾਲੇ ਹਾਲੇ ਚੱਲ ਰਿਹਾ, ਕਾਫੀ ਦੇਰ ਹੋ ਗਈ, ਕੋਈ ਕਿੱਦਾਂ ਕਰਾ ਰਿਹਾ ਕੋਈ ਕਿੱਦਾਂ ਕਰਾ ਰਿਹਾ ਹੈਗਾ, ਅਤੇ ਮੈਂ ਵੀ ਹਾਲੇ ਕਰਾਉਣਾ ਗਾ, ਦੇਖਦੇ ਯਾਰ ਕੀ ਕਰਾਵਾਂ। ਕਾਫੀ ਸਾਰੀ ਮੇਰੇ ਫੋਟੋ ਖਰਾਬ ਵੀ ਲਈਆਂ ਨੇਗੀਆਂ, ਮੈਨੂੰ ਇਹਨਾਂ ਨੂੰ ਹੋਰ ਕਰਾਈਆਂ ਜਾਣ। ਅਤੇ ਮੈਂ ਖੜ੍ਹਾ ਸੀਗਾ ਬੋਰਡ ਦੇ, ਯਾਨੀ ਕਿ ਬੋਰਡ ਦੇ ਹੇਠਾਂ ਖੜ੍ਹਾ ਸੀਗਾ, ਬੋਰਡ ਦਾ ਦਰੱਖਤ ਇਹ ਸੀਗਾ, ਨਾਲ ਹੈਗੇ ਨਹਿਰ, ਇੱਥੇ ਖੜ੍ਹਾ ਸੀਗਾ ਕਾਫੀ ਟਾਈਮ। ਹੁਣ ਤਾਂ ਦੇਖਣ ਨੂੰ ਵੀ ਬਹੁਤ ਘੱਟ ਮਿਲਦੇ ਨੇਗੇ, ਉੱਥੇ ਖੜ੍ਹਾ ਸੀਗਾ, ਨਹਿਰ ਵੀ ਇੱਥੇ ਚੱਲ ਰਹੀ ਸੀਗੀ। ਚਲੋ ਵੀਡੀਓ ਬਣਾਉਂਗੀ ਨਾਲ ਗਿਆ ਫਿਰ। ਅਤੇ ਹੁਣ ਸਾਡਾ ਫੋਟੋ ਸ਼ੂਟ ਹੋ ਚੁੱਕਿਆ ਹੈਗਾ, ਕਾਫੀ ਦੇਰ ਸਾਨੂੰ ਹੋ ਗਈ ਸੀ, ਘੰਟਾ ਡੇਢ ਘੰਟਾ ਹੋ ਗਿਆ ਸਾਨੂੰ ਉਹਨਾਂ ਨੂੰ। ਅਤੇ ਹੁਣ ਜਾ ਰਹੇ ਸੀ ਰੈਸਟੋਰੈਂਟ ਦੇ ਵਿੱਚ, ਕਿਉਂਕਿ ਸਾਨੂੰ ਫੋਨ ਕਾਲ ਆ ਰਹੇ ਨੇਗੇ, ਮਿਲਦੇ ਸਾਨੂੰ ਅਸੀਂ ਰੈਸਟੋਰੈਂਟ। ਫਿਲਹਾਲ ਮੈਂ ਰੈਸਟੋਰੈਂਟ 'ਚ ਆ ਗਿਆ ਸੀਗਾ, ਹੁਣ ਮੈਂ ਜਾ ਰਿਹਾ ਅੰਦਰ, ਕਿਉਂਕਿ ਕਾਫੀ ਦੇਰ ਹੋ ਗਈ ਅਤੇ ਮਿਲਦੇ ਖਾਣੇ 'ਤੇ। ਓਕੇ, ਮੈਂ ਘਰ ਆ ਗਿਆ ਸੀ, ਪਾਰਟੀ ਬਹੁਤ ਅੱਛੀ ਰਹੀ, ਸਾਰਿਆਂ ਨਾਲ ਬਹੁਤ ਸਾਰੀ ਗੱਲਾਂ ਕੀਤੀਆਂ, ਫੋਟੋ ਸ਼ੂਟ ਕੀਤਾ, ਬਹੁਤ ਵਧੀਆ ਲੱਗਿਆ ਉਸ ਦਿਨ, ਬਹੁਤ ਅੱਛੇ ਦਿਨ ਸੀ ਅੱਜ ਦਾ। ਅਤੇ ਮੈਂ ਘਰ ਆ ਗਈ ਸੀ, ਮੈਨੂੰ ਲੱਗੀ ਥੋੜ੍ਹੀ ਭੁੱਖ, ਮੈਂ ਖਾਊਂਗਾ ਹੁਣ, ਘਰ ਦੇ ਵਿੱਚ ਬਣ ਰਹੇ ਨੇ ਚੌਲ, ਮੈਂ ਉਹ ਖਾਊਂਗਾ, ਨਾਲ ਬਣੇ ਰਾਜਮਾਂਹ। ਅਤੇ ਆਪਣੀ ਇਸ ਵਕਤ ਜੋ ਮੇਰੇ, ਮੈਂ ਘਰ ਆਇਆ ਉਸ ਤੋਂ ਬਾਅਦ ਮੇਰੇ ਕੰਮ ਸੀ ਘਰ ਦਾ, ਅਤੇ ਆਪਣੀ ਵੀਡੀਓ ਵੀ ਐਡੀਟਿੰਗ ਕਰਨੀ ਸੀ, ਮੈਂ ਉਹ ਐਡਿਟ ਕਰ ਰਿਹਾ ਹੈਗਾ ਅਤੇ ਕੰਮ ਚੱਲ ਰਿਹਾ ਹੈਗਾ। ਅਤੇ ਫਿਲਹਾਲ ਜਿਹੜੀ ਮੇਰੀ ਵੀਡੀਓ ਸੀ ਇਸ ਵਕਤ ਐਡਿਟ ਚੱਲ ਰਹੀ ਹੈਗੀ, ਉਹ ਥੋੜ੍ਹੀ ਕੰਮ ਕਰਨ ਵਾਲੀ ਪਿਆ ਸੀਗਾ, ਉਹ ਚੱਲ ਰਿਹਾ ਇਸ ਵਕਤ ਆਪਣਾ ਕੰਮ। ਇਹ ਥੋੜ੍ਹੇ ਟਾਈਮ ਤੱਕ ਐਡੀਟਿੰਗ ਹੋ ਜੂਗੀ, ਕਿਉਂਕਿ ਮੈਂ ਇਹਨੂੰ ਐਡਿਟ, ਤਕਰੀਬਨ ਐਡੀਟਿੰਗ ਤਾਂ ਹੋ ਚੁੱਕੀ ਹੈਗੀ, ਠੀਕ ਹੈ ਨਾ। ਇਹਨੂੰ ਕੀ ਕਰਨਾ ਹੁਣ, ਅਪਡੇਟ ਕਰਨਾ ਗਾ ਯੂਟਿਊਬ ਉੱਤੇ, ਉਸ ਤੋਂ ਬਾਅਦ ਆਪਣਾ ਹੋਰ ਕੰਮ ਉਹ ਕਰਾਂਗੇ। ਫਿਲਹਾਲ ਅੱਜ ਤੱਕ ਮੇਰਾ ਬਹੁਤ ਅੱਛਾ ਰਿਹਾ ਗਿਆ, ਅਤੇ ਉਸ ਮੈਨੂੰ ਥੋੜ੍ਹੀ ਭੁੱਖ ਵੀ ਲੱਗੀ, ਕਿਉਂਕਿ ਮੈਂ ਰੈਸਟੋਰੈਂਟ ਜਾਣ ਤੋਂ ਬਾਅਦ ਮੈਂ ਆਪਣੇ ਰਿਸ਼ਤੇਦਾਰ ਮਿਲਿਆ, ਉਸ ਤੋਂ ਮੈਂ ਚਲਾ ਗਿਆ ਕਿਸੇ ਕੰਮ ਹੋਰ, ਮੈਂ ਆਪਣੀ ਫਟਾਫਟ ਉਹ ਕੰਮ ਕੀਤਾ, ਮੈਂ ਘਰ ਆਇਆ, ਇਹ ਵਾਲੀ ਵੀਡੀਓ ਐਡੀਟਿੰਗ ਕੀਤੀ, ਐਡੀਟਿੰਗ ਕਰ ਅਪਡੇਟ ਕਰੂੰਗਾ, ਅਤੇ ਇਹ ਵੀਡੀਓ ਹਾਲੇ ਪਹੁੰਚ ਜੂਗੀ। ਇਸ ਵਾਰੀ ਇਹ ਵਾਲੀ ਵੀਡੀਓ ਬਣਾ ਰਿਹਾ, ਇਹ ਵਾਲੀ ਐਡੀਟਿੰਗ ਕਰਾਂਗਾ, ਐਡੀਟਿੰਗ ਕਰਦਾ ਫਿਰ ਇਹ ਅਪਡੇਟ ਕਰਾਂਗਾ, ਨੈਕਸਟ ਹੋਰ ਵੀ ਅੱਛਾ ਕੁਛ ਹੋਣ ਵਾਲਾ, ਇਸ ਤੋਂ ਹੋਰ ਅੱਛੀ ਵੀਡੀਓ ਵੀ ਆਉਣਗੀਆਂ, ਜਾਣੀ ਕਿ ਹੋ ਸਕਦਾ ਕਿ ਥੋੜ੍ਹੇ ਦਿਨ ਹੋਰ ਵੀ ਅੱਛੀ ਵੀਡੀਓ ਬਣ ਗਈਆਂ, ਅਤੇ ਅੱਛੇ ਬਲੌਗ ਤੁਹਾਡੇ ਲਈ ਲੈ ਕੇ ਆਵਾਂਗਾ। ਅਤੇ ਮਿਲਦੇ ਆਪਾਂ ਤੁਹਾਨੂੰ ਥੋੜ੍ਹੇ ਟਾਈਮ ਤੱਕ, ਕਿਉਂਕਿ ਮੈਨੂੰ ਲੱਗੇ ਹੁਣ ਭੁੱਖ, ਕਿਉਂਕਿ ਘਰ ਦੇ ਵਿੱਚ ਬਣੇ ਰਾਜਮਾਂਹ ਅਤੇ ਚੌਲ, ਕਿਉਂਕਿ ਮੈਂ ਬਹੁਤ ਘੱਟ ਖਾਣਾ ਗਾ, ਬਹੁਤ ਰੇਅਰ ਖਾਣਾ ਗਾ ਰਾਤ ਨੂੰ ਚੌਲ। ਫਿਲਹਾਲ ਜੇ ਬਣੇ ਨੇ ਅਤੇ ਖਾ ਲਾਂਗੇ, ਡਿਪੈਂਡਿੰਗ ਪਿਆ ਉਹ ਕਰਾਂਗਾ, ਉਸ ਤੋਂ ਬਾਅਦ ਹੀ ਮੈਂ ਆਪਣਾ, ਉਸ ਤੋਂ ਬਾਅਦ ਹੀ ਮੈਂ ਖਾਣਾ ਖਾਵਾਂਗਾ। ਪਹਿਲਾਂ ਆਪਣੀ ਯੂਟਿਊਬ 'ਤੇ ਅਪਡੇਟ ਕਰਾਂ ਵੀਡੀਓ ਨੂੰ, ਅਤੇ ਨੈਕਸਟ ਮੈਂ ਆਪਣਾ ਖਾਵਾਂਗਾ ਖਾਣਾ, ਕਿਉਂਕਿ ਰੋਟੀ ਨਹੀਂ ਖਾਊਂਗਾ। ਪਹਿਲਾਂ ਮੈਂ ਥੋੜ੍ਹਾ ਬਾਹਰ ਖਾਇਆ ਸੀਗਾ, ਉਹਦੇ ਕਰਕੇ ਥੋੜ੍ਹੀ ਦਿੱਕਤ ਹੋ ਜੂਗੀ, ਮੈਂ ਥੋੜ੍ਹੀ ਜਿਹੀ ਚੌਲ ਖਾਵਾਂਗਾ, ਕਿਉਂਕਿ ਆਈ ਥਿੰਕ ਟੇਸਟੀ ਬਣੇ ਨੇ, ਮੈਂ ਪਤਾ ਕੀਤਾ ਸੀਗਾ ਕਿੱਦਾਂ ਬਣੇ, ਬੈਸਟ ਬਣੇ ਨੇ, ਪਰ ਖਾਊਂਗਾ ਥੋੜ੍ਹਾ ਮੈਂ ਲੇਟ, ਤਾਂ ਖਾਵਾਂਗਾ ਗਰਮ ਗਰਮ ਚੌਲ, ਫਿਰ ਆਪਾਂ ਕਰਾਂਗੇ ਨੈਕਸਟ ਹੋਰ ਕੰਮ, ਮਿਲਦੇ ਆਪਾਂ ਤੁਹਾਨੂੰ ਥੋੜ੍ਹੀ ਟਾਈਮ ਤੱਕ। ਮੈਨੂੰ ਬਹੁਤ ਜ਼ੋਰ ਨਾਲ ਇਸ ਵਕਤ ਭੁੱਖ ਲੱਗੀ ਪਈ ਹੈਗੀ, ਕਿਉਂਕਿ ਇਸ ਵਕਤ ਰਾਤ ਦੇ ਵਜੇ 8:30, ਬਾਕੀ ਸਾਰਿਆਂ ਨੇ ਖਾ ਲਿਆ ਸੀ ਖਾਣਾ, ਅਤੇ ਮੈਂ ਹੁਣ ਖਾਊਂਗਾ, ਕਿਉਂਕਿ ਮੈਂ ਲੇਟ ਹੋ ਗਿਆ, ਕਿਉਂਕਿ ਮੈਂ ਵੀਡੀਓ ਐਡੀਟਿੰਗ ਕਰਨੀ ਸੀਗੀ, ਵੀਡੀਓ ਐਡੀਟਿੰਗ ਹੋ ਚੁੱਕਿਆ, ਮੈਂ ਅਪਡੇਟ ਲਗਾ ਤੀ, ਹੁਣ ਖਾਊਂਗਾ ਆਪਣਾ ਖਾਣਾ। ਅੱਜ ਕੀ ਘਰੇ ਬਣਾਇਆ ਸੀਗਾ ਪਹਿਲਾਂ ਦੱਸਿਆ ਸੀਗਾ, ਰਾਜਮਾਂਹ ਅਤੇ ਚਾਵਲ ਬਣਾਏ ਨੇ। ਆਫਟਰ ਮੈਂ ਰਾਤ ਨੂੰ ਜ਼ਿਆਦਾ ਚਾਵਲ ਨਹੀਂ ਖਾਂਦਾ ਗਾ, ਬਟ ਖਾ ਰਿਹਾ ਗਾ ਇਸ ਵਕਤ, ਕਿਉਂਕਿ ਚਲੋ ਕੋਈ ਗੱਲ ਜੇ ਬਣ ਗਏ ਤਾਂ ਫਿਰ ਖਾ ਲੈਣੇ ਚਾਹੀਦੇ ਨੇਗੇ। ਅਤੇ ਮੈਂ ਆਪਣਾ ਖਾਣਾ ਵਗੈਰਾ ਪਾ ਲਿਆ ਸੀਗਾ, ਲਿਆ ਸੀਗਾ ਖਾਣ ਵਾਸਤੇ, ਅਤੇ ਮੈਂ ਸੁੰਦਰ ਖਾਣਾ ਗਾ, ਅਤੇ ਜ਼ਿਆਦਾ ਨਹੀਂ ਹੈਗੇ, ਮੈਂ ਥੋੜ੍ਹੀ ਖਾਊਂਗਾ, ਕਿਉਂਕਿ ਪਹਿਲਾਂ ਮੈਂ ਦੁਪਹਿਰੇ ਖਾ ਲਏ ਸੀਗੇ, ਕੋਈ ਜ਼ਿਆਦਾ ਚਾਵਲ ਖਾ ਲਏ ਸੀਗੇ, ਮੈਂ ਚਾਹੁੰਦਾ ਵੀ ਹੁਣ ਜ਼ਿਆਦਾ ਖਾਵਾਂ, ਅਤੇ ਮੈਂ ਕਹਿਤਾ ਸੀ ਮੈਂ ਰੋਟੀ ਨਾ ਲਿਆ, ਮੈਂ ਇਕੱਲੇ ਰਾਜਮਾਂਹ ਅਤੇ ਚਾਵਲ ਖਾ ਲੂੰਗਾ, ਅਤੇ ਬਹੁਤ ਟੇਸਟੀ ਬਣੇ ਨੇ। ਮੈਂ ਆਪਣੀ ਮੰਮੀ ਤੋਂ ਪੁੱਛਿਆ ਸੀ ਕਿੱਦਾਂ ਕਰਨੀ, ਬਹੁਤ ਟੇਸਟੀ ਬਣੇ, ਤੂੰ ਵੀ ਖਾ ਲਾ, ਅਤੇ ਮੈਂ ਰਾਜਮਾਂਹ ਅਤੇ ਚਾਵਲ ਖਾਵਾਂਗਾ, ਅਤੇ ਮਿਲਦੇ ਸਾਨੂੰ ਆਪਾਂ ਖਾਣਾ ਖਾ ਕੇ। ਓਕੇ, ਮੈਂ ਖਾਣਾ ਖਾ ਲਿਆ ਸੀਗਾ, ਕਾਫੀ ਚੌਲ ਬਣੇ ਹੋਏ ਸੀਗੇ, ਅਤੇ ਦੇਖੋ ਮੈਂ ਰਾਤ ਨੂੰ ਜ਼ਿਆਦਾ ਸਾਨੂੰ ਦੱਸ ਕੇ ਅਟੇ ਜ਼ਿਆਦਾ ਖਾਂਦਾ ਨਹੀਂ ਹੈਗਾ, ਜੋ ਮੈਂ ਬਣੇ ਅਤੇ ਖਾ ਲਏ ਸੀਗੇ। ਇਸ ਵਕਤ ਬਚ ਕੇ ਰਾਤ ਦੇ 9, ਅਤੇ ਮੈਂ ਬਾਕੀ ਹੁਣ ਮੈਂ ਵੀਡੀਓ ਐਂਡ ਕਰਾਂਗਾ। ਆਈ ਹੋਪ ਕਿ ਤੁਹਾਨੂੰ ਅੱਜ ਦਾ ਬਲੌਗ ਬਹੁਤ ਅੱਛਾ ਲੱਗਿਆ, ਕੁਛ ਵੀ ਅੱਛਾ ਲੱਗਿਆ, ਕੁਛ ਵੀ ਬੁਰਾ ਲੱਗਿਆ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆਪਾਂ ਇੱਕ ਹੋਰ ਅੱਛੇ ਜਿਹੇ ਬਲੌਗ ਦੇ ਵਿੱਚ, ਆਈ ਹੋਪ ਕਿ ਅੱਜ ਬਲੌਗ ਵੀ ਤੁਹਾਨੂੰ ਬਹੁਤ ਅੱਛਾ ਲੱਗਿਆ, ਕੁਛ ਵੀ ਅੱਛਾ ਲੱਗਿਆ, ਕੁਛ ਵੀ ਬੁਰਾ ਲੱਗਿਆ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆਪਾਂ ਇੱਕ ਹੋਰ ਅੱਛੇ ਜਿਹੇ ਬਲੌਗ ਦੇ ਵਿੱਚ, ਹੋਰ ਅੱਛੇ ਜਿਹੇ ਵੀਡੀਓ ਦੇ ਵਿੱਚ। ਉਦੋਂ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਅਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਦੇ ਆਪਾਂ ਇੱਕ ਹੋਰ ਅੱਛੇ ਬਲੌਗ ਦੇ ਵਿੱਚ, ਉਦੋਂ ਤੱਕ ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ।